वाहिगुरु जी का खालसा वाहिगुरु जी की फतेह। पहरेदार वैब टीवी देख रहे दर्शकों का मैं रीना रतू स्वागत करती हाँ। हाजिर हाँ तो अज का मुद्दा प्रोग्राम लैके। साडा अज का मुद्दा है माफिया विरुद्ध लोगों विच उठ रहा लोक रोह ते गुस्से का उबाल। साडे नाल स्टूडियो च मौजूद ने पहरेदार के मुख संपादक सरदार जसपाल सिंह हेरा जी। वीर जी वाहिगुरु जी का खालसा वाहिगुरु जी की फतेह। पंजाब च एक पासे बादलों दीआं बसां दा विरोध हो रहा है, दूसरे पासे रेत माफिया विरुद्ध लोगों का गुस्सा फट रहा है, ते तीसरे पासे नशे माफिया विरुद्ध लोग सड़कां ते उतरे हुए हैं। की ये पंजाब दे लई आउण वाले समय दे विच चंगे संकेत हैं जां माड़े? बीबा जिस तरह तुसीं गल कीती है कि अज जे असीं देखिए कि एक पासे पंजाब दे विच माफिया दा राजा जां दूजे शब्दां च कहा जांदा कि पंजाब च जंगल दा राजा धक्केशाही वितकरेबाजी का राजा ते दूसरे पासे जिहड़ी तुसीं गल कीती है कि इस माफिए दे राज विरुद्ध इस जंगल दे राज विरुद्ध इस बेइंसाफी विरुद्ध इस धक्केशाही विरुद्ध आम लोग ने जिहड़े पंजाब दे आम लोग जिहड़े हुण तक सिर नीवा करके बैठे सी जिहड़े सिर्फ चिंता करदे सी अज उह रोह ते रोस दे नाल सड़कां ते आ गए ने माफिए विरुद्ध भी ते माफिए नूं सरपरस्ती देण वाली सरकार विरुद्ध भी। जिस तरह तुसीं गल कीती आ कि मोगा कांड दे नाल जिहड़ा पंजाब दा ट्रांसपोर्ट माफिया सी खास करके बादल परिवार दीआं बसां सी जिहड़ियां उहनां दे विरुद्ध लोकां दे मनां च इक गुस्सा उबलिया ते लोक उहनां दे विरुद्ध सड़कां ते आ गए। अज चारे पासे जे असीं पंजाब च देखिए हालांकि उह घटना सी जिहड़ी चलो परिवार ने उहनां दी अपनी मजबूरी सी जो कुछ भी होया परंतु उस दे बावजूद अज जे असी देखिए कि बादल परिवार दीआं बसां दा जिहड़ा माफिया ट्रांसपोर्ट दा राज सी पंजाब दीआं सड़कां ते अज उहदे विरुद्ध लोकां दे मनां च गुस्सा है जिहड़ा उह सानूं साफ दिखाई दे रहा। हर थां जथेबंदियां ने जिहड़ियां उह मनुखी अधिकार जथेबंदियां ने चाहे उह सियासी पार्टियां ने चाहे उह इंसाफ पसंद लोक ने उह हर थां इन्हां बसां दे विरोध दे विच रोस मुजाहरे कर रहे ने धरने दे रहे ने इत्थों तक कि लोकां वल्लों इस तरह के पैंफलेट भी वंडे जा रहे ने कि बादलां दीआं बसां दे विच सफ़र करना बंद करो। सो ये जिहड़ा लोकां दे मनां दे विच ये ट्रांसपोर्ट माफिया विरुद्ध एक उभार आया वा उन्हां दा गुस्से दा लावा जिहड़ा उह फुटिया वो जिस तरह तुसीं गल कीती है कि पंजाब दे भविख दी कि तस्वीर आ। सो जे असीं एक पासे देखिए कि जिहड़ा सिखी दे सिधांतां अनुसार जुल्म करना ते जुल्म सहना दोनों बराबर दे गुनाह ने। सो अज जे पंजाब दे लोक जुल्म जबर जोर विरुद्ध उठे ने ते वह बिल्कुल सिखी सिधांतां दी पैरवी कर रहे ने सिखी सिधांतां दी रोशनी अनुसार संघर्ष दे राह पए ने। मैं समझदा कि लोकां दा ये फुटिया लावा जिहड़ा वह पंजाब दे चंगे भविख लई आ। जिहड़ी तुसीं अगली गल भी कीती आ कि जिहड़े बैंस भरा ने बलविंदर सिंह बैंस ते सिमरजीत सिंह बैंस जिहड़े दोनों लुधियाणे तों MLA भी बने हुए आ सो उन्हां वल्लों रेत माफिया विरुद्ध जिस तरह एक जहाद खड़ा किया गया उन्हां दी एक अपनी मुहिम जिहड़ी वह खरी कीती आ। सो उहदे विच भी लोकां दा जिहड़ा उन्हां नूं साथ मिल रहा जिस तरह उन्होंने लुधियाने तो बाद बीते दिन जाके रोपड़ च जाके उन्होंने मतलब वह धावा से जो अपना मोर्चा से लाया सी ते वो रोपड़ दे विच भी उन्होंने जिस तरह लोगों का बड़ा हंगारा मिलिया जिस तरह लोगों ने पुलिस का विरोध किया उन्हों की गिरफ्तारी। सो ये जिहड़ा रेत माफिया बजरी माफिया उहदे विरुद्ध भी लोगों की जागरूकता का संदेश आ। सो जिस तरह जगराओं की धरती तो नशा माफिया विरुद्ध लोग खुद मैदान च उतरे ने ते जिस तरह लोकां ने इकट्ठे हो के जिहड़े नशे दे सौदागर ने जिहड़े नशे वेचण वाले लोक ने उन्हां दी सूची आ जिहड़ी उह पुलिस नूं सौंपी आ कि साडे इलाके दे विच आ आ बंदे ने जिहड़े ये नशे दे सौदागर ने नशा वेचदे ने। तो उस तों इलावा पिंडां दे विच भी जिहड़ी इह मुहिम आ जिहड़ी उह खड़ी हुई आ उस तों इह गल मतलब बड़ी साडे सामणे आसा दी किरण है कि जे लोग इन्हां नशे दे सौदागरां विरुद्ध क्योंकि ना तो सरकार ने इन्हां नूं नत्थ पाउणियां ना इन्हां नूं पुलिस प्रशासन ने नत्थ पाउणियां जे लोग इन्हां नशे दे सौदागरां दे विरुद्ध मैदान च खड़े हो गए जिस तरह खुल के मैदान च आए ने कि उन्हां दी सूची आ जिहड़ी उह पुलिस नूं दित्ती जा रही है। ते अगली गल जिहड़ी कि इन्हां लोकां दा पिंडां दे विच शहरां दे विच कस्बयां दे विच जिहड़े नशे वेचण वाले ने उन्हां दा समूहक जिहड़ा समाजिक बाइकाट करन दा फैसला जिहड़ा उह भी लोकां वल्लों खुल के लिया जा रहा। सो जदों इस तरह दा माहौल जिहड़ा पंजाब दे विच हर तरह दे माफिया विरुद्ध
ਜਿਹੜਾ ਮਾਫੀਆ ਲੋਕਾਂ ਨੂੰ ਲੁੱਟਦਾ ਵੀ ਆ, ਜਿਹੜਾ ਮਾਫੀਆ ਲੋਕਾਂ ਨੂੰ ਕੁੱਟਦਾ ਵੀ ਆ। ਸੋ ਲੋਕਾਂ ਦਾ ਰੋਹ ਤੇ ਰੋਸ ਉਹਨਾਂ ਦੇ ਵਿਰੁੱਧ ਖੜਾ ਹੋ ਜਾਣਾ, ਮਾਫੀਆ ਵਿਰੁੱਧ ਖੜਾ ਹੋ ਜਾਣਾ ਇੱਕ ਬਹੁਤ ਮੈਂ ਸਮਝਦਾ ਕਿ ਅਹਿਮ ਪ੍ਰਾਪਤੀ ਆ ਸਾਡੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜੇ ਮਾਹੌਲ ਇਸੇ ਤਰ੍ਹਾਂ ਪੰਜਾਬ ਦਾ ਬਣਦਾ ਰਿਹਾ ਤੇ ਜਿਹੜਾ ਨਾਰਾ ਅਸੀਂ ਕਿਸੇ ਸਮੇਂ ਪਹਿਰੇਦਾਰ ਨੇ ਸ਼ੁਰੂ ਕੀਤਾ ਸੀ ਕਿ ਮਾਫੀਆ ਭਜਾਓ ਤੇ ਪੰਜਾਬ ਬਚਾਓ, ਸੋ ਉਹ ਨਾਰਾ ਜਿਹੜਾ ਉਹ ਬਹੁਤ ਜਲਦੀ ਮੈਂ ਸਮਝਦਾ ਕਿ ਸੰਪੂਰਨ ਹੋਊਗਾ ਤੇ ਪੰਜਾਬ ਦੇ ਵਿੱਚੋਂ ਲੋਕਾਂ ਦੇ ਰੋਹ ਤੇ ਰੋਸ ਅੱਗੇ ਇਹ ਜਿਹੜਾ ਮਾਫੀਆ ਉਹਦਾ ਸਫਾਇਆ ਹੋਊਗਾ। ਪੰਜਾਬ 'ਚ ਪੈਦਾ ਹੋ ਰਹੀ ਮਾਫੀਆ ਵਿਰੁੱਧ ਲਹਿਰ, ਕੀ ਇਸ ਦਾ ਸਰਕਾਰ 'ਤੇ ਕੋਈ ਪ੍ਰਭਾਵ ਪਿਆ ਹੈ? ਜੇ ਅਸੀਂ ਦੇਖੀਏ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਹਮੇਸ਼ਾ ਆਪਾਂ ਵਾਰ ਵਾਰ ਗੱਲ ਕਰਦੇ ਹਾਂ ਕਿ ਉਹ ਲੋਕ ਰੋਹ, ਜਦੋਂ ਕੋਈ ਲੋਕ ਲਹਿਰ ਖੜੀ ਹੁੰਦੀ ਆ ਤਾਂ ਸਰਕਾਰਾਂ ਉਹ ਤੋਂ ਡਰਦੀਆਂ ਵੀ ਨੇ, ਕੰਬਦੀਆਂ ਨੇ ਤੇ ਤੜਪਕਦੀਆਂ ਵੀ ਨੇ, ਤੇ ਉਹ ਜੋ ਲੋਕਾਂ ਦਾ ਮਤਲਬ ਰੋਹ ਤੇ ਰੋਸ ਦਾ ਕਾਰਨ ਹੁੰਦਾ ਵਾ ਉਹਨੂੰ ਦੂਰ ਕਰਨ ਦਾ ਯਤਨ ਵੀ ਕਰਦੀਆਂ ਨੇ। ਸੋ ਜੇ ਇਹ ਜਿਹੜਾ ਲੋਕ ਰੋਹ ਖੜਾ ਹੋਇਆ ਵਾ ਸਮੁੱਚੇ ਮਾਫੀਆ ਵਿਰੁੱਧ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਮਾਫੀਆ ਵਾ, ਉਹਦੇ ਵਿਰੁੱਧ ਜਿਹੜਾ ਲੋਕ ਰੋਹ ਖੜਾ ਹੋਇਆ, ਜੇ ਇਹ ਨਿਰੰਤਰ ਇਸੇ ਤਰ੍ਹਾਂ ਲੋਕ ਰੋਹ ਅੱਗੇ ਵੱਧਦਾ ਰਿਹਾ, ਲੋਕਾਂ ਦਾ ਰੋਹ ਤੇ ਰੋਸ ਅੱਗੇ ਚੱਲਦਾ ਰਿਹਾ, ਤਾਂ ਸਰਕਾਰਾਂ ਨੇ ਜਿਹੜੀਆਂ ਉਹਨਾਂ ਦੀ ਇਹ ਮਜਬੂਰੀ ਬਣ ਜੂ ਕਿ ਲੋਕ ਰੋਹ ਨੂੰ ਸ਼ਾਂਤ ਕਰਨ ਲਈ ਉਹ ਮਾਫੀਆ ਨੂੰ ਨੱਥ ਪਾਉਣਗੀਆਂ। ਅੱਜ ਜਿਹੜੇ ਸਿਆਸੀ ਆਗੂ ਇਹਨਾਂ ਮਾਫੀਆ ਵਾਲਿਆਂ ਨੂੰ ਸਰਪ੍ਰਸਤੀ ਦਿੰਦੇ ਨੇ, ਇਹ ਸਭ ਤੋਂ ਪਹਿਲਾਂ ਇਹਨਾਂ ਦੇ ਵਿਰੋਧ 'ਚ ਆ ਕੇ ਖੜੇ ਹੋਣਗੇ, ਕਿਉਂਕਿ ਸਿਆਸੀ ਆਗੂ ਨੇ ਜਿਹੜੇ ਉਹ ਗਿਰਗਟ ਵਾਂਗੂ ਆਪਣਾ ਰੰਗ ਆ ਜਿਹੜਾ ਉਹ ਝੱਟ ਬਦਲ ਲੈਂਦੇ ਨੇ, ਉਹ ਸਮੇਂ ਦੇ ਅਨੁਸਾਰ ਹਵਾ ਦੇ ਅਨੁਸਾਰ ਚੱਲਦੇ ਨੇ। ਜਦੋਂ ਪੂਰੀ ਤਰ੍ਹਾਂ ਲੋਕ ਰੋਹ ਇਹਨਾਂ ਦੇ ਵਿਰੁੱਧ ਖੜਾ ਹੋ ਗਿਆ, ਮਾਫੀਆ ਦੇ ਵਿਰੁੱਧ ਖੜਾ ਹੋ ਗਿਆ, ਤਾਂ ਜਿਹੜੀ ਸਿਆਸੀ ਸਰਪ੍ਰਸਤੀ ਇਹਨਾਂ ਨੂੰ ਹਾਸਲ ਆ ਉਹ ਆਪਣੇ ਆਪ ਖਤਮ ਹੋ ਜਾਣੀ ਆ। ਸੋ ਜੇ ਮੈਂ ਸਮਝਦਾ ਕਿ ਪੰਜਾਬ ਦੇ ਇਹ ਚੰਗੇ ਭਵਿੱਖ ਦੀ ਨਿਸ਼ਾਨੀ ਆ ਕਿ ਜੇ ਅੱਜ ਪੰਜਾਬ ਦੇ ਲੋਕ ਜਾਗੇ ਨੇ, ਉੱਠੇ ਨੇ ਤੇ ਸੰਘਰਸ਼ ਕਰਨ ਲਈ ਕਮਰ ਕੱਸੇ ਕਰਕੇ ਅੱਗੇ ਵਧੇ ਨੇ। ਸੋ ਇਹ ਲੋਕ ਰੋਹ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇ, ਲੋਕ ਮਾਫੀਆ ਦੇ ਵਿਰੁੱਧ ਜਿਸ ਤਰ੍ਹਾਂ ਕਰੋ ਤੇ ਮਰੋ ਵਾਲੀ ਨੀਤੀ ਦੇ ਅਧੀਨ ਅੱਗੇ ਆਏ ਨੇ, ਸੋ ਉਸੇ ਭਾਵਨਾ ਨੂੰ ਉਹ ਆਪਣੇ ਮਨਾਂ ਦੇ ਵਿੱਚ ਜਗਾਈ ਰੱਖਣ ਤੇ ਜਦੋਂ ਤੱਕ ਪੰਜਾਬ ਦੀ ਧਰਤੀ ਤੋਂ ਮਾਫੀਆ ਦਾ ਸਫਾਇਆ ਨਹੀਂ ਹੋ ਜਾਂਦਾ ਉਦੋਂ ਤੱਕ ਉਹ ਸੰਘਰਸ਼ ਦਾ ਪੱਲਾ ਨਾ ਛੱਡਣ। ਜਿਸ ਤਰ੍ਹਾਂ ਲੋਕ ਮਾਫੀਆ ਵਿਰੁੱਧ ਖੜੇ ਹੋਏ ਨਾ ਤੇ ਸਿੱਧੋ ਸਿੱਧੀ ਲੜਾਈ ਤੇ ਉਤਾਰੂ ਹਨ, ਕੀ ਇਸ ਦਾ ਮਾਫੀਆ ਨੂੰ ਨਕੇਲ ਪਵੇਗੀ ਜਾਂ ਫਿਰ ਖੂਨ ਖਰਾਬਾ ਹੀ ਵਧੇਗਾ? ਗੱਲਾਂ ਇਹਦੇ ਵਿੱਚ ਦੋਨੋਂ ਨੇ। ਪਹਿਲੀ ਗੱਲ ਇਹ ਹੈ ਕਿ ਜੇ ਲੋਕਾਂ ਦਾ ਏਕਾ, ਲੋਕਾਂ ਦਾ ਰੋਹ, ਲੋਕਾਂ ਦਾ ਰੋਸ ਆ ਜਿਹੜਾ ਉਹ ਇਸੇ ਤਰ੍ਹਾਂ ਇੱਕਜੁੱਟ ਹੋ ਕੇ ਅੱਗੇ ਵੱਧਦਾ ਰਿਹਾ ਤਾਂ ਕੋਈ ਵੀ ਤਾਕਤ ਆ ਜਿਹੜੀ ਉਹਨਾਂ ਅੱਗੇ ਨਹੀਂ ਖੜੂਗੀ, ਚਾਹੇ ਉਹ ਮਾਫੀਆ ਵਾ, ਚਾਹੇ ਉਹ ਸਰਕਾਰ ਆ, ਚਾਹੇ ਉਹ ਪੁਲਿਸ ਪ੍ਰਸ਼ਾਸਨ ਆ। ਸੋ ਉਹ ਜਦੋਂ ਤੱਕ ਲੋਕ ਇਕੱਠੇ ਹੋ ਕੇ ਸੱਚ ਦੇ ਮਾਰਗ 'ਤੇ ਚੱਲਦਿਆਂ ਹੋਇਆਂ ਇਹ ਜਿਹੜੇ ਨਸ਼ਿਆਂ ਦੇ ਸੌਦਾਗਰ ਨੇ, ਮੌਤ ਦੇ ਸੌਦਾਗਰ ਨੇ, ਇਹਨਾਂ ਦੇ ਵਿਰੁੱਧ ਲੜਾਈ ਨਿਰੰਤਰ ਜਾਰੀ ਰੱਖਣਗੇ ਤਾਂ ਉਹਨਾਂ ਨੂੰ ਸਫਲਤਾ ਹਰ ਹਿੱਲੇ ਹਾਸਲ ਹੋਊਗੀ। ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਸਰਕਾਰਾਂ ਨੇ ਜਿਹੜੀਆਂ ਉਹ ਲੋਕ ਰੋਹ ਤੋਂ, ਲੋਕ ਰੋਸ ਤੋਂ, ਲੋਕ ਏਕੇ ਤੋਂ ਬਹੁਤ ਡਰਦੀਆਂ ਨੇ। ਜਦੋਂ ਮਤਲਬ ਲੋਕਾਂ ਦਾ ਏਕਾ ਮਾਫੀਏ ਵਿਰੁੱਧ ਪੂਰੀ ਤਰ੍ਹਾਂ ਪਰਪੱਕ ਹੋ ਜਾਊਗਾ, ਇੱਕਜੁੱਟ ਹੋ ਜਾਣਗੇ ਲੋਕ ਤੇ ਮਾਫੀਏ ਦੇ ਵਿਰੁੱਧ, ਜਿਸ ਤਰ੍ਹਾਂ ਹੁਣ ਮੈਦਾਨ 'ਚ ਨਿੱਤਰ ਰਹੇ ਨੇ, ਇਸੇ ਤਰ੍ਹਾਂ ਮੈਦਾਨ 'ਚ ਨਿੱਤਰ ਕੇ ਮਾਫੀਏ ਦੇ ਨਾਲ ਸਿੱਧੋ ਸਿੱਧੀ ਲੜਾਈ ਜਿਹੜੀ ਅਸੀਂ ਗੱਲ ਕੀਤੀ ਆ ਕਿ ਜੇ ਅੱਜ ਉਹਨਾਂ ਨੇ ਇਹ ਗੱਲ ਕੀਤੀ ਆ ਕਿ ਜਿਹੜੇ ਨਸ਼ਾ ਵੇਚਦੇ ਲੋਕ ਨੇ ਉਹਨਾਂ ਦੀ ਸੂਚੀ ਪੁਲਿਸ ਨੂੰ ਸੌਂਪੀ ਆ, ਸੋ ਇਹਦੇ ਨਾਲ ਇਹ ਆ ਕਿ ਜਿਹੜਾ ਨਸ਼ਾ ਮਾਫੀਆ ਵਾਲੇ ਲੋਕ ਨੇ ਉਹ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਨਗੇ ਕਿ ਅਸੀਂ ਇਹਨਾਂ ਨੂੰ ਡਰਾ ਲਈਏ। ਉਹ ਕਿਉਂਕਿ ਗੁੰਡਾ ਬ੍ਰਿਗੇਡ ਆ ਉਹਨਾਂ ਦੇ ਕੋਲ, ਉਹ ਉਹਨਾਂ ਦਾ ਮਤਲਬ ਇਸ ਤਰ੍ਹਾਂ ਦਾ ਇਹਨਾਂ ਦਾ ਉਹ ਧੰਦਾ ਵਾ ਗੁੰਡਾਗਰਦੀ। ਸੋ ਇੱਕ ਵਾਰੀ ਉਹ ਕੋਸ਼ਿਸ਼ ਕਰਨਗੇ ਕਿ ਜਿਹੜੇ ਬੰਦੇ ਅੱਗੇ ਲੱਗ ਕੇ ਇਸ ਤਰ੍ਹਾਂ ਦੀਆਂ ਸੂਚੀਆਂ ਨੇ ਉਹ ਤਿਆਰ ਕਰਕੇ ਪੁਲਿਸ ਨੂੰ ਦੇ ਰਹੇ ਨੇ, ਜਿਹੜੇ ਹੋਰ ਜਿਹੜੇ ਸਿਆਸੀ ਆਗੂ ਨੇ, ਮੰਤਰੀ ਸੰਤਰੀ ਨੇ, ਉਹਨਾਂ ਨੂੰ ਦੇ ਰਹੇ ਨੇ। ਸੋ ਇੱਕ ਵਾਰੀ ਉਹ ਜ਼ਰੂਰ ਕੋਸ਼ਿਸ਼ ਕਰਨਗੇ ਕਿ ਇਹਨਾਂ ਨੂੰ ਦਵਾਇਆ ਜਾਵੇ, ਇਹਨਾਂ ਨੂੰ ਡਰਾਇਆ ਜਾਵੇ, ਇਹਨਾਂ ਨੂੰ ਧਮਕਾਇਆ ਜਾਵੇ। ਪਰੰਤੂ ਜੇ ਲੋਕ ਏਕਾ ਬਰਕਰਾਰ ਰਿਹਾ ਤਾਂ ਕਿਸੇ ਦੀ ਤਾਕਤ ਨਹੀਂ ਕਿ ਉਹ ਲੋਕਾਂ ਦੇ ਰੋਹ ਅੱਗੇ ਖੜਾ ਹੋ ਸਕੇ। ਜਿਹੜੀ ਤੁਸੀਂ ਗੱਲ ਕੀਤੀ ਆ ਕਿ ਇਹ ਨਸ਼ਾ ਮਾਫੀਆ ਜਿਹੜਾ, ਚਾਹੇ ਕਿਸੇ ਤਰ੍ਹਾਂ ਦਾ ਵੀ ਮਾਫੀਆ, ਉਹਨਾਂ ਨੂੰ ਲੋਕ ਰੋਹ ਅਤੇ ਲੋਕ ਸੰਘਰਸ਼ ਆ ਜਿਹੜਾ ਉਹ ਨਕੇਲ ਪਾਉਣ ਦੇ ਸਮਰੱਥ ਆ, ਕਿਉਂਕਿ ਸਰਕਾਰਾਂ ਲੋਕ ਸੰਘਰਸ਼ ਤੋਂ ਡਰਦੀਆਂ ਫਿਰ ਲੋਕਾਂ ਦੇ ਨਾਲ ਹੋ ਕੇ ਮਾਫੀਆ ਦੇ ਵਿਰੁੱਧ ਹੋਣਗੀਆਂ। ਅਤੇ ਦਿਨਾਂ ਦੇ ਵਿੱਚ ਹੀ ਦੇਖਦਿਆਂ ਦੇਖਦਿਆਂ ਜਿਸ ਤਰ੍ਹਾਂ ਅਸੀਂ ਦੇਖਿਆ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਬਾਦਲ ਦਲ ਦੀ ਵੱਡੀ ਹਾਰ ਹੋਈ ਨਸ਼ਿਆਂ ਕਾਰਨ, ਅਤੇ ਉਹਨਾਂ ਨੇ 2 ਮਹੀਨੇ ਦੇ ਵਿੱਚ ਜਿਹੜੀ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਸੀ, ਉਸ ਵੇਲੇ ਜਿਹੜੇ ਜੋ ਕੁਝ ਸਾਡੇ ਸਾਹਮਣੇ ਆਇਆ ਸੀ ਕਿ ਜੇ ਸਰਕਾਰ ਚਾਹੇ, ਕਿਉਂਕਿ ਨਸ਼ਾ ਵੇਚਣ ਦੇ ਵਿੱਚ ਇਲਾਕੇ ਦਾ ਥਾਣੇਦਾਰ, ਉਹ ਤੋਂ ਬਾਅਦ ਜ਼ਿਲ੍ਹੇ ਦਾ SP, SSP, ਉਹ ਤੋਂ ਬਾਅਦ ਪੁਲਿਸ ਦਾ DGP ਅਤੇ ਉਹ ਤੋਂ ਬਾਅਦ ਮੁੱਖ ਮੰਤਰੀ, ਸਿਰਫ 4 ਬੰਦੇ ਨੇ।
जे ये चार बंदे चाहन के पंजाब दे विचों माफिया की सफाया करना वा पंजाब दे विचों नशे का सफाया करना वा तो सिर्फ ते सिर्फ कुछ घंटिया की गल है वो कोई बहुत वड्डी गल नहीं है। सो जिस तरह लोग रोह आ जिहड़ा वो इस नशा माफिया विरुद्ध जा जिस तरह का भी माफिया पंजाब दे विच अपनी इस वेले अजगरी लपेट बना के बैठा वो विरुद्ध लोग इकट्ठे हो जाएंगे जिवें सड़कां ते उतरे ने जिस तरह मोगा कांड तो बाद एक बच्ची की मौत तो बाद लोगों का लावा जिहड़ा गुस्से का वह फुटिया तो सड़कां ते आए ने ते उस तरह मतलब जो लोगों के मन के जिहड़ा माफिया विरुद्ध लावा वा वह फुटूगा उस तो बाद दुनिया की कोई ताकत नहीं जिहड़ी इस माफिया नूं सरप्रस्ती दे सके इस माफिया की सुरक्षा कर सके। आप वालों भी बैंस भरावां वालों भी कांग्रेस वालों भी ते खब्बियां धिरां वालों भी माफिया विरुद्ध सिद्धो सिद्धी लड़ाई जारी है ते हर एक नूं जागरूक किया जा रहा की यह वाकई ही पंजाब प्रति चिंतित हैं जां फिर सिर्फ ते सिर्फ सियासी खेड खेडी जा रही है। विभा असीं जे देखिए क्योंकि देखो सियासी धिरां ने जिहड़ियां उन्हां दा किते ना किते चाहे असीं उहनूं गुप्त कह लईए ते चाहे जारा कह लईए उन्हां दा एजेंडा जिहड़ा उन्हां दा मिशन ते मंतव आ जिहड़ा उह अपनी सियासी प्राप्ति सियासी लाहा सियासी रोटियां सेकना जरूर होंदा। सो अज जे बैंस भरा मतलब खड़े हुए ने उन्होंने रेत माफिया विरुद्ध जिस तरह मतलब मोर्चा लाया संघर्ष बिढ़िया भावे कि वह क्योंकि सियासी बंदे ने उन्होंने आने भविख के सियासी पार्टी भी बनानी है तो उन्होंने नज़र ने जिहड़ियां 2017 दी चोणां ते ने परंतु जिस तरह उन्होंने अगे वध के सरकार दे नाल टक्कर लई आ उहदे नाल जिहड़ा लोकां दे मनां विच खौफ ते दहशत सी माफिया बारे जां सरकार बारे वह बहुत हद तक दूर हुई है। सो उन्हां दा अगे वध के इस संघर्ष नूं जारी करना उहदे नाल मतलब पंजाब दे विच एक माहौल बनिया वा माफिया दे विरुद्ध जे अज आपने जलियांवाले बाग तों इह मुहिम शुरू कीती आ उहदे नाल भी क्योंकि जिवें जिवें मुहिम ने पंजाब च जाणा लोकां दे विच जागरूकता आउणी आ ते जिस तरह कांग्रेस ने विशेष रूप दे विच इह जिहड़ा बस कांड होया सी उह तों बाद कांग्रेस ने वड्डी पद्धर ते मतलब रोस मुजाहरे कीते तकड़ा स्टैंड लिया ਉਹ ਭਾਵੇਂ ਕਿ ਠੀਕ ਆ ਕਿ ਵਿਰੋਧੀ ਧਿਰ ਆ ਉਹਦਾ ਫਰਜ਼ ਆ ਕਿ ਉਹਨੇ ਜਦੋਂ ਵੀ ਕੋਈ ਸਰਕਾਰ ਪਤਾਹੀ ਕਰਦੀ ਆ ਉਹਨੂੰ ਘੇਰਨਾ ਹੁੰਦਾ ਪਰੰਤੂ ਜਿਸ ਤਰ੍ਹਾਂ ਦਾ ਉਹ ਮਾਹੌਲ ਕਾਂਗਰਸ ਨੇ ਅੱਗੇ ਹੋ ਕੇ ਸਿਰਜਿਆ ਅੱਜ ਉਸੇ ਕਾਰਨ ਪੰਜਾਬ ਦੇ ਵਿੱਚ ਜਿਹੜਾ ਇਹ ਟਰਾਂਸਪੋਰਟ ਮਾਫੀਆ ਉਹਦੇ ਵਿਰੁੱਧ ਇੱਕ ਬਹੁਤ ਵੱਡਾ ਮਾਹੌਲ ਆ ਜਿਹੜਾ ਖੜਾ ਹੋ ਗਿਆ। ਖੱਬੀਆਂ ਧਿਰਾਂ ਨੇ ਜਿਹੜੀਆਂ ਉਹਨਾਂ ਨੇ ਵੀ ਬੀਤੇ ਦਿਨ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਜਿਹੜੇ ਰੋਸ ਮੁਜ਼ਾਹਰੇ ਹੋਏ ਆ ਜਿਹੜੀਆਂ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਨੇ ਸੋ ਉਹ ਵੱਡੀ ਗਿਣਤੀ ਦੇ ਵਿੱਚ ਇਸ ਕਾਰਨ ਜਿਹੜਾ ਸਾਰੇ ਪਾਸੇ ਕਿਉਂਕਿ ਸਾਰੀਆਂ ਧਿਰਾਂ ਨੇ ਜਿਹੜੀਆਂ ਚਾਹੇ ਉਹਨਾਂ ਦਾ ਅੰਦਰੂਨੀ ਤੌਰ 'ਤੇ ਸਿਆਸੀ ਮਨੋਰਥ ਹੋਵੇ ਪਰੰਤੂ ਜ਼ਾਹਰਾ ਤੌਰ 'ਤੇ ਲੋਕ ਅੱਜ ਮਾਫੀਏ ਤੋਂ ਦੁਖੀ ਨੇ ਜੰਗਲ ਰਾਜ ਤੋਂ ਦੁਖੀ ਨੇ ਸੋ ਉਹਨਾਂ ਨੇ ਜਿਹੜੀ ਦੁੱਖ ਦੀ ਰੱਗ 'ਤੇ ਪੰਜਾਬ ਦੇ ਲੋਕਾਂ ਦੀ ਦੁੱਖ ਦੀ ਰੱਗ 'ਤੇ ਹੱਥ ਧਰਿਆ ਵਾ ਉਹ ਲੋਕਾਂ ਨੇ ਪ੍ਰਵਾਨ ਕੀਤਾ। ਸੋ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਜਿਹੜਾ ਮੀਡੀਆ ਦੇ ਵਿਰੁੱਧ ਮਾਫੀਏ ਦੇ ਵਿਰੁੱਧ ਮਾਹੌਲ ਖੜਾ ਹੋਇਆ ਉਹਦੇ ਪਿੱਛੇ ਇਹ ਸਾਰੀਆਂ ਧਿਰਾਂ ਵੱਲੋਂ ਅੱਗੇ ਆ ਕੇ ਸੰਘਰਸ਼ ਕਰਨਾ ਵਾ ਜਿਹੜਾ ਉਹਦਾ ਬਹੁਤ ਵੱਡਾ ਯੋਗਦਾਨ ਹੈ। ਕੁੱਲ ਮਿਲਾ ਕੇ ਪੰਜਾਬ ਦੀ ਤਬਾਹੀ 'ਚ ਲੱਗੇ ਮਾਫੀਏ ਅਤੇ ਇਸ ਨੂੰ ਖਤਮ ਕਰਨ ਦੇ ਲਈ ਲੋਕਾਂ ਵਿੱਚ ਉੱਠਿਆ ਰੋਸ ਤੇ ਰੋਹ ਇਸ ਨੂੰ ਤੁਸੀਂ ਕਿਸ ਨਜ਼ਰ ਦੇ ਨਾਲ ਦੇਖਦੇ ਹੋ ਕੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਤਬਾਹੀ ਦੇ ਕੰਢੇ 'ਚੋਂ ਲੋਕ ਬਚਾ ਲਿਆਉਣਗੇ ਜਾਂ ਨਹੀਂ? ਇਹਦਾ ਇੱਕ ਬੜੀ ਵੱਡੀ ਕਹਾਵਤ ਆ ਸੱਚਾਈ ਆ ਕਿ ਅੱਤ ਤੇ ਰੱਬ ਦਾ ਬੈਰ ਹੁੰਦਾ ਪਾਪ ਦਾ ਘੜਾ ਉਹਨੇ ਭਰ ਕੇ ਟੁੱਟਣਾ ਹੁੰਦਾ। ਸੋ ਅੱਜ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਸੀਂ ਮਾਹੌਲ ਦੇਖ ਰਹੇ ਹਾਂ ਉਹ ਬਿਲਕੁਲ ਜਿਹੜੀ ਅਸੀਂ ਗੱਲ ਕੀਤੀ ਆ ਕਿ ਅੱਤ ਤੇ ਰੱਬ ਦਾ ਵੈਰ ਹੁੰਦਾ ਅੱਜ ਲੋਕ ਨੇ ਜਿਹੜੇ ਉਹ ਜਿਸ ਤਰ੍ਹਾਂ ਮਾਫੀਆ ਰਾਜ ਵਿਰੁੱਧ ਜੰਗਲ ਰਾਜ ਵਿਰੁੱਧ ਖੜੇ ਹੋਏ ਨੇ ਉਹਦੇ ਤੋਂ ਇਹ ਗੱਲ ਸਾਫ਼ ਹੋ ਗਈ ਆ ਕਿ ਇਸ ਮਾਹੌਲ ਨੂੰ ਇਸ ਵਾਤਾਵਰਨ ਨੂੰ ਇਸ ਸਿਸਟਮ ਨੂੰ ਇਸ ਜ਼ੁਲਮ ਨੂੰ ਇਸ ਜ਼ੋਰ ਨੂੰ ਇਸ ਜ਼ਬਰ ਨੂੰ ਹੁਣ ਪੰਜਾਬ ਦੇ ਲੋਕ ਬਹੁਤਾ ਸਮਾਂ ਬਰਦਾਸ਼ਤ ਨਹੀਂ ਕਰਨਗੇ। ਸੋ ਇਹ ਜਿਹੜਾ ਮਾਹੌਲ ਖੜਾ ਹੋਇਆ ਮਾਫੀਏ ਵਿਰੁੱਧ ਉਹਦੇ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਚੰਗੇ ਨਤੀਜਿਆਂ ਦੀ ਆਸ ਅਤੇ ਉਮੀਦ ਰੱਖਦਾ। ਸੋ ਅੱਜ ਪੰਜਾਬ ਦੇ ਲੋਕਾਂ ਦਾ ਇਸ ਪਾਸੇ ਤੁਰਨਾ ਸੰਘਰਸ਼ ਦੇ ਰਾਹ ਤੁਰਨਾ ਕਿਉਂਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਕਿ ਪੰਜਾਬ ਨੇ ਬਹੁਤ ਵੱਡਾ ਸੰਤਾਪ ਹੰਢਾਇਆ ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਮਤਲਬ ਇਸ ਪਾਸੇ ਸੰਘਰਸ਼ ਨੂੰ ਲੈ ਕੇ ਜਿਸ ਤਰ੍ਹਾਂ ਦਾ ਇੱਕ ਮਨਾਂ ਦੇ ਵਿੱਚ ਡਰ ਅਤੇ ਖੌਫ ਪੈਦਾ ਹੋ ਗਿਆ ਸੀਗਾ ਕਿ ਲੋਕ ਇਸ ਪਾਸੇ ਨੂੰ ਤੁਰਨਦੇ ਹੀ ਨਹੀਂ ਸੀ ਉਹ ਸਿਰ ਸੁੱਟਣਾ ਸਿੱਖ ਗਏ ਸੀ ਪਰੰਤੂ ਅੱਜ ਜਿਹੜਾ ਮਾਹੌਲ ਬਣ ਗਿਆ ਕਿਉਂਕਿ ਅਸੀਂ ਕਹਿੰਦੇ ਹਾਂ ਕਿ ਜੇ ਅਸੀਂ ਮਿੱਟੀ ਨੂੰ ਵੀ ਜ਼ਿਆਦਾ ਦਵਾਈਏ ਤਾਂ ਵੀ ਉਹ ਸਿਰ ਨੂੰ ਆਉਂਦੀ ਹੈ ਕਿ ਅੱਜ ਇਸ ਤਰ੍ਹਾਂ ਪੰਜਾਬ ਦੇ ਮਤਲਬ ਜ਼ੋਰ ਜ਼ਬਰ ਇੰਨਾ ਵੱਧ ਗਿਆ ਕਿ ਆਖਰ ਨੂੰ ਲੋਕ ਨੇ ਜਿਹੜੇ ਉਹ ਖੜ੍ਹੇ ਹੋ ਗਏ ਨੇ।
ਸੋ ਇਹ ਜਿਹੜਾ ਮਾਹੌਲ ਬਣਿਆ ਵਾ ਮਾਫੀਏ ਵਿਰੁੱਧ, ਇਹ ਆਉਣ ਵਾਲੇ ਦਿਨਾਂ ਲਈ ਮੈਂ ਸਮਝਦਾ ਕਿ ਚੰਗਾ ਸੰਕੇਤ ਆ। ਪੰਜਾਬ ਦੇ ਬਹਾਦਰ ਲੋਕ ਮਾਫੀਏ ਵਿਰੁੱਧ ਜਿਹੜੀ ਜੰਗ ਵਿੱਢੀ ਆ ਉਹਨੂੰ ਜਿੱਤਣਗੇ, ਅਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਅਸੀਂ ਗੱਲ ਕਰ ਰਹੇ ਹਾਂ ਕਿ ਵਿਸ਼ੇਸ਼ ਰੂਪ ਦੇ ਵਿੱਚ ਜਿਹੜੀਆਂ 2017 'ਚ ਚੋਣਾਂ ਹੋਣੀਆਂ ਨੇ, ਸ਼ਾਇਦ ਉਦੋਂ ਤੱਕ ਲੋਕ ਇਹ ਫੈਸਲਾ ਕਰ ਲੈਣ ਕਿ ਪਾਰਟੀਆਂ ਧੜੇਬੰਦੀਆਂ ਉਹਨਾਂ ਨੂੰ ਸਾਰੀਆਂ ਨੂੰ ਛੱਡ ਕੇ ਚੰਗੇ ਬੰਦਿਆਂ ਨੂੰ ਚੁਣਨਾ, ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ। ਸੋ ਇਸ ਤਰ੍ਹਾਂ ਦਾ ਮਾਹੌਲ ਆ, ਜੇ ਇਸ ਸੰਘਰਸ਼ ਦੇ ਵਿੱਚੋਂ ਨਿਕਲਦਾ ਤੇ ਉਹ ਪੰਜਾਬ ਦੇ ਖੁਸ਼ਹਾਲੀ ਦੀ, ਪੰਜਾਬ ਦੇ ਵਿਕਾਸ ਦੀ ਇੱਕ ਚੰਗੀ, ਮਤਲਬ ਮੈਂ ਸਮਝਦਾ ਕਿ ਬੁਨਿਆਦ ਨਵੇਂ ਰੂਪ ਦੇ ਵਿੱਚ ਰੱਖੀ ਜਾਊਗੀ, ਇਹਦੇ ਵਿੱਚ ਵੀ ਮੈਨੂੰ ਕੋਈ ਸ਼ੱਕ ਨਹੀਂ ਲੱਗਦਾ। ਪੰਜਾਬ ਦੇ ਬਹਾਦਰ ਲੋਕ ਜਿਸ ਤਰ੍ਹਾਂ ਅੱਜ ਮਾਫੀਆ ਵਿਰੁੱਧ ਉੱਠ ਖੜੇ ਹੋਏ ਹਨ, ਇਹ ਪੰਜਾਬ ਲਈ ਚੰਗੇ ਸੰਕੇਤ ਹਨ। ਬਸ ਲੋਕਾਂ ਨੂੰ ਆਪਣਾ ਰੋਸ ਤੇ ਰੋਹ ਇਸੇ ਤਰ੍ਹਾਂ ਭਖਾਈ ਰੱਖਣ ਦੀ ਜ਼ਰੂਰਤ ਹੈ ਤਾਂ ਜੋ ਸਰਕਾਰਾਂ ਕੰਬਣ ਤੇ ਪੰਜਾਬ ਦੇ ਵਿੱਚੋਂ ਹਰ ਤਰ੍ਹਾਂ ਦੇ ਮਾਫੀਏ ਦਾ ਸਫਾਇਆ ਹੋ ਸਕੇ। ਫਿਰ ਦੇਖਿਓ, ਪੰਜਾਬ ਦੇ ਵਿੱਚ ਇੱਕ ਨਵਾਂ ਇਤਿਹਾਸ ਬਹੁਤ ਦੇਰ ਬਾਅਦ ਸਿਰਜਿਆ ਜਾਏਗਾ ਕਿ ਪੰਜਾਬ ਦੇ ਲੋਕਾਂ ਨੇ ਮਾਫੀਏ ਨੂੰ ਕਿਸ ਤਰ੍ਹਾਂ ਨਿਖੇਲ ਪਾਈ, ਕਿਉਂਕਿ ਉਹ ਲੋਕ ਸ਼ਕਤੀ ਹੁੰਦੀ ਹੈ ਜਿਸ ਦੇ ਅੱਗੇ ਸਰਕਾਰਾਂ ਨੇ ਦਬਣਾ ਹੁੰਦਾ ਹੈ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਤੁਸੀਂ ਸਾਨੂੰ ਆਪਣੇ ਸੁਝਾਅ ਰੋਜ਼ਾਨਾ ਪਹਿਰੇਦਾਰ @gmail.com ਤੇ ਭੇਜ ਸਕਦੇ ਹੋ ਜਾਂ ਫਿਰ ਸਾਨੂੰ ਵਟਸਐਪ ਕਰ ਸਕਦੇ ਹੋ। ਸਾਡਾ ਵਟਸਐਪ ਨੰਬਰ ਹੈ 8146737277। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਤੁਹਾਡੇ ਲਈ ਨਵਾਂ ਮੁੱਦਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।